भाई कि मैं कर रही थी इन्हें चोरी चोरी अखियां मिलाइया हेलो वेरी गुड मॉर्निंग एवरीवन, की हाल चाल सारे ने कैम हो। तो अज आप जा रहे प्री वेडिंग लोकेशन से बठिंडे, तो आप फुल रेडी। अज मैं नहीं ब्लैक बनया, पूरे ब्लैक बन गया मैं, हूँ ध्यान नोटिस किया रेडी होने तो बाद चलो कभी कभी बन जाना चाहिए। तो वेट करते हैं भाजियों की, फिर आप निकलते हैं सीधा बठिंडे। पूरे दो तो ढाई घंटे रस्ता बठिंडे का, सो इंजॉय करते जावे फुल, तो थोनों भी कराते जावे। तो अज हैगी अनूप भाई की प्री वेडिंग, जो एडिटिंग करते हैं पटियाले, उन्होंने ही क्लाइंट है। सो शूट करा इंजॉय करा, तो थोड़ा दिखावे BTS। तो मैं जब तक वो आते हैं आप अखबार ही पढ़ लीए, क्योंकि उन्होंने तो लगना टाइम को दीप भाई है लेट हो गए हैं, उठे लेट है इन्हें, मतलब हूँ ही रिशव का फोन भी आया सीगा कि कहते असी जाके उठाया उन्होंने, सो साढ़े हो जाता की क्या। वो लोग तो आए नहीं है, आप पैदल ही निकल जाने मेन रोड तक, थोड़ा सुख हो जूगा उन्होंने। तो रोज भाई अंदर तक आते हैं, थोड़ा समान सीखा मैं तो चक के सीधा निकलते हैं आप, समान बहुत ज़्यादा मेरे को ओवरलोडेड है मैं। कहना चाहते बहुत ही वधिया लोकेशन फिर अपने वैसे धुंद नहीं हैगी, कपल भी भाई कहते सोहना है, पर हम भी साढ़े ना कुत्ते खानी होंगी हमेशा की कह रहे भाई, हम थोड़े विचार की अपना भाई थोन दस राखी पाल नहीं मिलता, आप चलते पंडित को। लो जी लोकेशन पर पहुँच चुके, ठीक ठीक है, नहीं सो मच गुड नहीं कर सकते, पर पंजाबी लोकेशन बहुत सोहनी लगी, उन्होंने वाइड है थोड़ी अच्छी है, मतलब कि वधिया शूट हो जाएगा, बट ऑल ओवर सो सो है। चलो देखते हैं, ब्रेकफास्ट करिए, भुख भक लग गई है थोड़ी जी, उस तो बाद देखते हैं कि करना है, शूट स्टार्ट करते हैं। पंजाबी ड्रेस ही पा रहे हैं, पवाइए पहला तो देखते हैं, शुरू करते हैं। हूँ तो खुश हो, थोड़ा वधिया आ गया सैट? हाँ जी, हूँ थोड़ा लग्या भी साडा शूट हो जाएगा, होएगा बट ट्रेडिशनली दूजे सैट तो देख के हंसी ही आती है। नहीं सच्ची उधर ट्रेडिशनल शूट सैट्स ठीक बने हुए हैं, बट दूजे सो सो जिमें दस सू जी खड़े ने, हेलीकॉप्टर भी खड़े ने, जहाज जूज भी रखे हैं। की कह रहे भाई तुम? ਇਹ ਹੈਗੇ ਅਨੂਪ ਭਾਈ ਜਿਹੜੇ ਐਡੀਟਿੰਗ ਦੇ ਮਾਹਿਰ ਆਪਣੇ ਪਟਿਆਲੇ ਦੇ, ਗਾਣਾ ਤਾਂ ਜਦੋਂ ਟੂ ਟੂ ਲਾ ਦੇਣਾ ਟੈਨਸ਼ਨ ਨਾਲ ਲਓ ਜੀ, ਇਹਨਾਂ ਦੀ ਪਾਰਟੀ ਹੈ ਕਹਿ ਦਿਓ ਭਾਜੀ, ਉਹ ਤਾਂ ਦੱਸ ਚੁੱਕਿਆ ਮੈਂ ਸਵੇਰੇ, ਅੱਛਾ ਦੁਬਾਰੇ ਦੱਸ ਦਿਓ ਭੁੱਲ ਗਏ ਭਾਈ ਜੀ, ਅਰਮਾਨ ਫਰਮਾਨ ਆਇਆ ਉਹਦੇ ਹੈਂ,
ਨੀਂਦ ਆ ਰਹੀ ਹੈ, ਕੰਮ ਕਰ ਲਓ। ਕੰਮ ਤੁਸੀਂ ਕਰੋਗੇ ਜੇ ਮੈਂ ਤੇ ਘੰਟਾ ਰੈਸਟ ਕਰਾਂਗਾ। ਕੰਮ ਇਹ ਗੱਲ ਗਲਤ ਹੈ, ਪਹਿਲਾਂ ਸਟਾਰਟਿੰਗ ਟੁੱਟੀ ਆ, ਉੱਧਰ ਵੀ ਤੁਸੀਂ ਇਹ ਗੱਲ ਕੀਤੀ। ਹਾਂ ਠੀਕ ਹੈ, ਵੀਡੀਓ ਮੈਂ ਸਟਾਰਟ ਕਰਦਾ ਪਹਿਲਾਂ, ਬਾਅਦ 'ਚ ਆਪ ਸਟਿਲ ਕਰਾ ਦੀ। ਅੱਜ ਨਹੀਂ ਕਰਨੀ ਉਹ ਕਰੋ, ਹਾਂ ਐਕਸਪ੍ਰੈਸ਼ਨ ਨਾਲ ਨਿਕਲਣਾ ਜਿਹੜੇ ਬਾਅਦ 'ਚ ਮੇਰੇ ਤੁਹਾਡੇ ਕੋਲ ਵਧੀਆ ਆਏ। ਮੈਮ ਇੱਕ ਹੱਥ ਛੱਡਿਓ, ਉੱਧਰ ਹੱਥ ਛੱਡਿਓ, ਹਾਂ ਇੱਕ ਮਾਈ ਚੁਣੀ ਹੈ, ਪਲਾ ਸਕਦੇ ਦੇਖਿਓ, ਪਲਾ ਸਕਦੇ ਮਤਲਬ ਚੁਣੀ ਉੱਡਣੀ ਚਾਹੀਦੀ। ਬੈਲੈਂਸ ਕਰਦੇ ਆ ਇਹਨੂੰ ਭਾਜੀ, ਕੁਛ ਨੀ ਆਉਂਦਾ, ਤਾਂ ਹੀ ਤਾਂ ਦੀਪਕ ਭਾਜੀ ਬੋਬੀ ਨੂੰ ਲੈ ਕੇ ਆਉਂਦੇ, ਇਹਨੂੰ ਲੈ ਕੇ ਨੀ ਆਉਂਦੇ। ਦੇਖੋ ਭਾਜੀ ਉਹ ਦਿਨ ਕੰਧ ਤੇ ਹੋ ਗਿਆ, ਭਾਜੀ ਹੋ ਗਿਆ। ਦੀਪਕ ਭਾਈ ਨੇ ਕਰੇ ਭਾਈ ਕਿਵੇਂ ਕਰ ਰਹੇ ਸੀ, ਜਿਹਨੇ ਚੋਰੀ ਚੋਰੀ ਅੱਖੀਆਂ ਮਿਲਾਈਆਂ। ਇੱਕ ਤਾਂ ਲੋਕੇਸ਼ਨ ਹੈਗੀ, ਇੱਕ ਤਾਂ ਸੋਚ, ਤਿੰਨ ਚਾਰ ਪ੍ਰੋਬਲਮ ਫੇਸ ਹੋਈਆਂ ਅੱਜ ਮੈਨੂੰ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਇੱਕ ਤਾਂ ਲਾਈਟਰ ਮਿਸ ਕਰ ਰਿਹਾ 600 ਨੂੰ, ਕਿਉਂਕਿ 200 ਦੇ ਪਹਿਲਾਂ ਵੀ 200 ਸ਼ੂਟ ਕੀਤਾ, ਬਟ ਅੱਜ ਜ਼ਿਆਦਾ ਮਿਸ ਕਰ ਰਿਹਾ, ਪਤਾ ਮੈਨੂੰ ਡਿਟੇਲ ਜ਼ਿਆਦਾ ਚੀਜ਼ ਹੁੰਦੀ ਤਾਂ ਕਰਕੇ ਮੈਨੂੰ ਲੱਗ ਰਿਹਾ। ਅਤੇ ਇੱਕ ਤਾਂ ਲੋਕੇਸ਼ਨ ਸੋਚ ਹੋ ਗਿਆ ਤਾਂ ਜ਼ਿਆਦਾ ਮਜ਼ਾ ਨਹੀਂ ਆ ਰਿਹਾ ਸੀ, ਬਟ ਠੀਕ ਹੈ, ਕੰਮ ਵਧੀਆ ਹੋ ਰਿਹਾ, ਕਪਲ ਰਿਸਪੋਂਸ ਵਧੀਆ ਦੇ ਰਿਹਾ, ਅਮੇਜ਼ਿੰਗ ਹੈ, ਤਾਂ ਕਰਕੇ ਮਜ਼ਾ ਆਈ ਜਾਂਦਾ ਇੰਨਾ ਕੁ। ਬਾਕੀ ਠੀਕ ਠੀਕ ਹੀ ਆ। ਅਤੇ ਇੱਕ ਵਾਈਡ ਲੈਂਸ ਹੋਣਾ ਜ਼ਰੂਰੀ ਹੈ, ਮੈਂ ਇੱਕ ਅੱਜ ਬਹੁਤ ਨੋਟਿਸ ਕੀਤਾ, ਕੁਛ ਕ੍ਰੀਏਟਿਵ ਜਿਹੇ ਐਂਗਲ ਲੈਣ ਦੇ ਚੱਕਰ ਲਈ ਨਾ, ਮਤਲਬ ਕ੍ਰੀਏਟਿਵ ਜਿਹੇ ਐਂਗਲ ਜੇ ਲੈਣੇ ਹੋ ਤੁਸੀਂ ਤਾਂ ਉਹਦੇ ਲਈ ਵਾਈਡ ਲੈਂਸ ਬਹੁਤ ਜ਼ਰੂਰੀ ਹੈ। ਇੱਕ ਤਾਂ ਪ੍ਰੋਬਲਮ ਬੜੀ ਹੋ ਰਹੀ, ਆਮ ਜਨਤਾ ਹੀ ਬੜੀ ਵਾਰੀ ਆਉਂਦੀ ਹੈ ਗੁਰੂ, ਇਰੀਟੇਟ ਹੋ ਜਾਂਦਾ ਬੰਦਾ, ਪਿੱਛੇ ਦੇਖਿਆ ਨਹੀਂ ਮੈਂ। ਹਾਂਜੀ ਭਾਅ ਜੀ, ਭੁੱਖ ਲੱਗ ਰਹੀ ਹੈ? ਨਹੀਂ, ਫਰੂਟਸ ਖਾਏ, ਐਪਲ ਖਾਇਆ ਸੀ ਅੱਜ, ਐਪਲ ਖਾਇਆ ਸੀ, ਬਨਾਨਾ ਖਾਇਆ, ਬਨਾਨਾ। ਭੁੱਖ 'ਚ ਬਹੁਤ ਕੁਝ ਨਿਕਲਦਾ ਮੂੰਹ 'ਚ ਭਾਅ ਜੀ, ਹੈ ਨਾ। ਬਰਗਰ ਕੌਣ ਸੀ ਤੁਹਾਡੇ? ਬਰਗਰ ਬੜੇ ਘੈਂਟ ਸੀ ਭਾਅ ਜੀ, ਤਾਂ ਹੀ ਤੁਹਾਡੇ ਮੂੰਹ 'ਚੋਂ ਸੇਬ ਨਿਕਲ ਗਿਆ। ਤਰਬੀਰ ਸਿੰਘ ਫਿਰ ਦੋ ਥੋੜਾ ਪਿੱਛੇ ਚੱਲਾਂਗੇ ਗੱਲ ਸ।
सुनने पंगे ले भावे नहीं दिख रहा पर फिर भी कट करे दुआ तो पीछे जाओ पीछे पीछे जाओ पीछे चलो चल मैं लगा लाइट लोड नहीं ले आना भाई चलो एक बार चलो दीपक भाजी ने अपनी वीडियो पूरी कर ली ताही साइड ते खड़े ने एक आ जमूरा एक हो रहा यार अंडर हो जाता है ਤਿਆਰ ਹੋ ਰਹੇ ਨੇ
ਮੱਥਾ ਟੇਕਣ ਦੀ ਤਿਆਰੀ ਹੋ ਰਹੀ ਹੈ, ਮੱਥਾ ਟੇਕਣ ਦੀ ਤਿਆਰੀ ਹੋ ਰਹੀ ਹੈ। ਇਹਦਾ ਅੰਡਾ ਬਣਾ ਤਿਆ ਛੋਟਾ ਜਿਹਾ, ਬੜੀ ਵੱਡਾ ਬਣ ਗਿਆ। ਉਹ ਗਿਣ ਕਿੰਨੀਆਂ ਰਹਿ ਗਈਆਂ? ਹਾਂ ਤਾਂ ਵਾਧੂ ਪਈਆਂ ਭਾਜੀ, ਵੱਟੀ ਜਾਓ ਮਾਲਕਾਂ ਵਾਲੀ ਫੀਲਿੰਗ ਪੂਰੀ। ਮਾਲਕ ਬੈਠੇ ਆਰਾਮ ਨਾਲ ਭਾਜੀ, ਕੀ ਕਹਿ ਰਿਹਾ ਸੀਗਾ? ਮੈਂ ਕਿਹਾ ਆਪਾਂ ਦੀਵੇ ਤਿਆਰ ਕਰ ਲਏ, ਹੁਣ ਜਲਾਉਣ ਦਾ ਸਿਸਟਮ। ਮਾਚਿਸ ਨੀ ਹੈਗੀ ਸੀ, ਕਾਲਾ ਦਿਖ ਰਿਹਾ ਤੂੰ ਪਹਿਲਾਂ ਮੁੰਡਾ ਦਿਖਾਈਏ ਕਿੰਨਾ ਗੋਰਾ ਖੜ ਜਾ, ਪਹਿਲਾਂ ਮੁੰਡਾ ਦਿਖਾਈਏ ਕਿੰਨਾ ਗੋਰਾ। ਇੱਕ ਐਂਗਲ ਇੱਧਰੋਂ ਗੋਰਾ ਹੈ ਤੇ ਇੱਧਰੋਂ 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 ਆਇਓ, ਇੱਧਰੋਂ ਦੇਖੋ ਆਪਣੇ ਘਰ। ਸ਼ੂਟ ਵਾਸ ਡਨ, ਸੋ ਪੂਰੇ ਵਲੌਗ ਨੂੰ ਵੀ ਖਤਮ ਕਰਦੇ ਹਾਂ। ਓਕੇ ਬਾਏ, ਥੈਂਕ ਯੂ ਫੋਰ ਵਾਚਿੰਗ ਅਸ, ਲਾਈਕ ਕਮੈਂਟ ਸ਼ੇਅਰ ਠੋਕੇ।